ਇੱਥੇ ਪਾਣੀ ਵੀ ਹੈ, ਛਾਂ ਵੀ ਹੈ, ਜਿਵੇਂ ਵੀ ਉਹਨਾਂ ਦੇ ਮਾਹੌਲ ਦੇ ਵਿੱਚ ਰਹਿਣਾ ਉਹਦਾ ਰਹਿ ਸਕਦੇ ਨੇ ਜੀ। ਹੁਣ ਆਪਾਂ ਦਿਖਾਵਾਂਗੇ ਜੀ, ਅਸੀਂ ਲੋਕਾਂ ਦੇ ਘਰਾਂ ਵਿੱਚੋਂ ਫੜ ਕੇ, ਆ ਜਾਓ ਕੈਮਰਾਮੈਨ ਨੂੰ ਬੇਨਤੀ ਹੈ ਨੇੜੇ ਨੇੜੇ। ਇਹ ਦੇਖੋ ਜੀ, ਇਹ ਜੋੜਾ ਹੈ ਜੀ, ਇਹ ਦੇਖੋ ਜੀ, ਇਹ ਆਪਣੀ ਦੁਨੀਆ ਦੇ ਵਿੱਚ ਚਲੇ ਗਏ। ਦੋਸਤੋ ਸਾਡੀ ਕੋਈ ਕਾਪੀ ਨਾ